चल पाई। सत श्री अकाल जी, असीं मोर्चे च बैठे हाँ ते जिवें अपनी पिछे गलबात हुई सी 18 तरीक नूं, असीं 20 तरीक नूं खंडपाठ साहब आरंभ कराया सी ते 22 तरीक नूं भोगा, कल नूं भोगा। तो इस करके सारिया संगतां नूं पहला तां अरदास आ वी साडे नाल आके इत्थे अरदास च शामिल हो, पंजाब दे हर घरों एक जी आके अरदास च साडे नाल शामिल होवे। अरदास च बड़ी वड्डी शक्ति हुंदी आ, ताकत हुंदी आ। वाहिगुरू का ओट आसरा लैके असी गां संघर्ष की दिशा या सेध की होवे ओह निर्धारित करिए। तो जिहड़े NRI साडे नाल जुड़े आ या जिथे जिथे साडे NRIs बैठे आ, वह आपदे आपदे गुरद्वारा साहब या घर च ते मंदरां च मसीतां च ते चर्च जिथे जाके जी तो सरदा अरदास करन ते अरदास करके पंजाब दीआं खुशियां खातर ते इस संघर्ष च किसानी दे घोल च पंजाब दी जित खातर असी अरदास करिए ते महाराज तों सच्चे पातशाह वाहिगुरू तों जित दी बख्शिश लईए। सो इस करके सारे कल शंभू मोर्चे ते असी इकट्ठे हो रहे हां। भोग गुरद्वारा साहब पऊगा, उदू बाद कीर्तन मोर्चे ते होऊगा। काफ़ी शख्सियतां होर इत्थे पहुँच रही हैं ते मेरी एक बारी फिर बेनती है भी तुसी सारे इत्थे पहुँचो। घरे आपदे आपदे कम्मां च असी बड़े मसरूफ हाँ, पर वीकेंड आ हुण तां सैटरडे संडे, अज सैटरडे आ, बड़ी संगत नाल इत्थे साडी बैठी आ, इकट्ठे होए हाँ ते कल नूं ऐतवार आ। मैनूं लगदा इन्ना कु टाइम तां असी कढ ही सकदे हाँ। सो ऐतवार नूं सवेरे 10-11 बजे ताईं शंभू मोर्चे च मिलदे हाँ। जिहड़े जिहड़े जागदियां जमीरां वाले आ, जिहड़ियां रूहां पंजाब खातर आपदे अंदर बड़ा दर्द सांभी बैठियां, वह सारियां रूहां वह शख्सियतां कल मोर्चे च साडे नाल आके अरदास च शामिल होण। चलो अगली गल ते आउणे आ हुण आपां, जिहड़ा एक संघर्ष दा पोलिटिकल जिहड़ा प्लेटफॉर्म आ या इहदा सोशल प्लेटफॉर्म आ इस संघर्ष दा, वह कित्थे क खड़ा है, ये गल्लां करदे आ। ते 26-27 तरीक नूं जिहड़ी साडी कॉल आ किसानां दी वी आपां दिल्ली जाणा, उस बारे भी गल करदे आ। अज किसान जथेबंदियां ने हुणे हुणे पहलां आपदी मीटिंग की, फिर मैं लगता उन्हां दी CM साहब नाल मीटिंग सी ते उदू बाद एक फैसला लिया भी कलियां माल गड्डियां नहीं जिहड़ियां पैसेंजर ट्रेनस आ वह भी चलाईआं जाणगीआं। हुण इस गल नूं पहलां समझना बड़ा जरूरी आ साडे लई। ये फैसला या तो CM साहब के दबा हेठ या दिल्ली सरकार के दबा हेठ या लोगों के दबा हेठ किसानों के आपदे दबा हेठ हो सकता आके ये ले लिया गया भी नुकसान बड़ा हो रहा पंजाब का, या यूरिया नहीं पहुँच रही उधरों, मिलट्री को समान नहीं पहुँच रहा, इस करके कलियां माल गड्डियां नहीं तो रेल गड्डियां भी चलाई जाण नाल इह दिल्ली सरकार ने कंडीशन रखती सी भी असी माल गड्डियां भी ता ही चलावांगे जे नाल पैसेंजर ट्रेनस भी चलाईआं जाण, जिहड़ियां लोकां नूं ढोण वालीआं रेल गड्डियां वह भी चलाईआं जाण। सो पहली गल तां सानूं इह समझणी बड़ी जरूरी आ भी जदों असी कोई घोल विढ़दे आ या संघर्ष विढ़दे आ तां संघर्ष च जिहड़े जिहड़े असी ढंग तरीके अपनाउणे आ दबाव पाउण दे, सरकार ते दबाव पाउण दे, सो ये सारे सोच विचार करके सानू पहला ही तुरना पैंदा हुंदा। संघर्ष च चलदे संघर्ष च नुकसान भी झलने पैंदे आ, वड्डे नुकसान हो जांदे आ कई वारी, वो झलने पैंदे आ क्योंकि टीचा साडा की आ। पंजाब आपदी होंद की लड़ाई लड़ रहा, जदों होंद की लड़ाई लड़नी आ तां गल फिर साडे ये फैसला कौन लड़ाई उस लड़ाई की आ जिथे साडी जिंदगी ते मौत की गल आ गई। हुण एक पासे तां मौत आ ते एक पासे बड़ी सोहणी ते सार्थक जिंदगी आ, सो लड़ाई बड़ी फैसला कौन आ। इत्थे हुण छोटे मोटे नुकसान झलने पैणगे सानूं। सो जे असी रेलां रोकियां सी ते रेलां रोक के असी इह संकेत दित्ता सी भी जदों तक सानूं साडे मसलियां दे हल नहीं दिंदे उदों तक असी रेलां नहीं खोलदे, टोल प्लाज़ियां तों आपदे धरने नहीं चखदे, या 26-27 तरीक नूं दिल्ली आउणा जे दिल्ली नहीं वड़न दित्ता सानूं, वड़क मारी सी 2 दिन पहलां ही किसान आगूआं ने, ते असीं दिल्ली नूं या दिल्ली वाले पासिओं किसे नूं नहीं वड़न देवांगे, पंजाब दे सारे राह बंद करांगे।
ਸੋ ਹੁਣ ਸਰਕਾਰ ਤੇ ਸਾਡੇ ਇਹੀ ਗੇਮ ਆ ਇਹ ਸੰਘਰਸ਼ ਦੀ ਸਰਕਾਰ ਸਾਡੇ ਤੋਂ ਕੁਛ ਨਾ ਕੁਛ ਮਨਾਉਣਾ ਚਾਹੁੰਦੀ ਆ ਅਸੀਂ ਸਰਕਾਰ ਤੋਂ ਮਨਾਉਣਾ ਚਾਹੁੰਦੇ ਹਾਂ ਆਪਦੀਆਂ ਮੰਗਾਂ ਉਹ ਆਪਦਾ ਦਬਾਅ ਪਾਉਂਦੇ ਆ ਅਸੀਂ ਆਪਦਾ ਦਬਾਅ ਪਾਉਂਦੇ ਆ ਅੱਜ ਸਰਕਾਰ ਦੇ ਦਬਾਅ ਹੇਠ ਆ ਕੇ ਅਸੀਂ ਇੱਕ ਫੈਸਲਾ ਤਾਂ ਲੈ ਲਿਆ ਵੀ ਚਲੋ ਮਾਲ ਗੱਡੀਆਂ ਦੇ ਨਾਲ ਨਾਲ ਜਿਹੜੀਆਂ ਪੈਸੇਂਜਰ ਟ੍ਰੇਨਸ ਆ ਉਹਨਾਂ ਨੂੰ ਵੀ ਖੋਲ੍ਹ ਦਿੱਤਾ ਜਾਵੇ ਪਰ ਹੋ ਸਕਦਾ ਇਹ ਫੈਸਲਾ ਇਸ ਕਰਕੇ ਵੀ ਲਿਆ ਗਿਆ ਹੋਵੇ ਵੀ ਅਸੀਂ ਚੰਗੇ ਲੋਕ ਹਾਂ ਅਤੇ ਇੱਕ ਨੇਕ ਨੀਤੀ 'ਚੋਂ ਜਾਂ ਇੱਕ ਕਾਇੰਡਨੈਸ ਦਾ ਜਿਹੜਾ ਜੈਸਚਰ ਹੁੰਦਾ ਉਹਦੇ 'ਚੋਂ ਇਹ ਫੈਸਲਾ ਲਿਆ ਵੀ ਕਾਹਨੂੰ ਲੋਕਾਂ ਨੂੰ ਤੰਗ ਕਰਨਾ ਪਰ ਜਿਹੜੀ ਧਿਰ ਨਾਲ ਅਸੀਂ ਮੱਥਾ ਲਾਈ ਬੈਠੇ ਹਾਂ ਜਿਹੜੀ ਸਰਕਾਰ ਨਾਲ ਮੱਥਾ ਲਾਈ ਬੈਠੇ ਹਾਂ ਨਾ ਉਹਨਾਂ ਨੇ ਇਹਨੂੰ ਸਾਡੀ ਕਮਜ਼ੋਰੀ ਹੀ ਦੇਖਣਾ ਉਹਨਾਂ ਨੇ ਸਾਡੇ ਸੰਘਰਸ਼ ਨੂੰ ਕਮਜ਼ੋਰ ਕਰਤਾ ਇਹ ਮੰਨ ਲਈਏ ਸੋ ਜੇ ਇੱਕ ਪਾਸੇ ਕਮਜ਼ੋਰੀ ਆ ਗਈ ਆ ਜਾਂ ਇੱਕ ਪਾਸੇ ਅਸੀਂ ਸਰਕਾਰ ਦਾ ਫੌਪ ਉਹਨਾਂ ਦਾ ਪੈਣ ਦੇਤਾ ਤਾਂ ਦੂਜੇ ਪਾਸੇ ਸਾਨੂੰ ਕੰਪਨਸੇਟ ਕਰਨਾ ਪੈਣਾ ਹੁਣ ਸਾਨੂੰ ਇਸ ਗੱਲ ਨੂੰ ਜਾਂ ਸਾਡੇ ਸੰਘਰਸ਼ ਨੂੰ ਕਿਸੇ ਹੋਰ ਪਾਸੇ ਤਿੱਖਾ ਕਰਨਾ ਪੈਣਾ ਸੋ 26 ਅਤੇ 27 ਦੀ ਜਿਹੜੀ ਕੌਲ ਆ ਸਾਡੀ ਉੱਥੇ ਪੜਕ ਮਾਰਨੀ ਸਰਕਾਰ 'ਤੇ ਬੜੀ ਜ਼ਰੂਰੀ ਹੈ ਜਦੋਂ ਤੱਕ ਇਸ ਫੈਸਲਾ ਕੋਲ ਲੜਾਈ 'ਚ ਅਸੀਂ ਆਪਦਾ ਸਟੈਂਡ ਜਾਂ ਬੜੇ ਫਰਮਲੀ ਐਂਡ ਬੜਾ ਇੱਕ ਐਗਰੈਸਿਵਲੀ ਇੱਕ ਕੰਪੋਜ਼ਡ ਐਗਰੈਸ਼ਨ 'ਚ ਨਹੀਂ ਲਵਾਂਗੇ ਉਦੋਂ ਤੱਕ ਇਸ ਸਰਕਾਰ 'ਤੇ ਕੋਈ ਦਬਾਅ ਨਹੀਂ ਪੈਣਾ ਇਹ ਅਸੀਂ ਜਾਣ ਲਈਏ ਵੀ ਜਿਹੜੀ ਇਹ ਸਰਕਾਰ ਆ ਨਾ ਇਹ ਪੁਰਾਣੀ 10 ਸਾਲ ਪਹਿਲਾਂ ਵਾਲੀ ਸਰਕਾਰ ਨਹੀਂ ਹੈ ਇੱਕ ਨਵੀਂ ਸਰਕਾਰ ਆ ਨਵੀਂ ਵਿਚਾਰਧਾਰਾ ਅਤੇ ਬਹੁਤ ਨਵੀਂ ਮਾਨਸਿਕਤਾ ਜ਼ਾਲਮ ਮਾਨਸਿਕਤਾ ਉਹਨਾਂ ਦੀ ਉਸ ਮਾਨਸਿਕਤਾ ਨਾਲ ਜੇ ਅਸੀਂ ਪੁਰਾਣੇ ਹਥਿਆਰਾਂ ਨਾਲ ਲੜਾਂਗੇ ਜਿਹੜੇ ਕੁੰਡੇ ਹੋਏ ਹਥਿਆਰ ਆ ਉਹਨਾਂ ਨੂੰ ਤਿੱਖੇ ਕਰਕੇ ਲੜਨਾ ਪਊਗਾ ਅਦਰਵਾਈਜ਼ ਕੁੰਡੇ ਹਥਿਆਰਾਂ ਨਾਲ ਲੜਾਈ ਨਹੀਂ ਜਿੱਤੀ ਜਾਣੀ ਸੋ ਕਿਸਾਨ ਜਥੇਬੰਦੀਆਂ ਨੂੰ ਵੀ ਮੇਰੀ ਬੇਨਤੀ ਆ ਅਤੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਆ 3 ਕਰੋੜ ਸਾਡੀ ਆਬਾਦੀ ਆ ਅਤੇ 3 ਲੱਖ ਲੋਕ ਵੀ ਇਸ ਸੰਘਰਸ਼ ਦਾ ਪਾਰਟ ਨਹੀਂ ਬਣੇ ਹੋਏ ਸਿੱਧੇ ਰੂਪ 'ਚ ਹੋ ਸਕਦਾ ਘਰੇ ਬੈਠੇ ਤੁਸੀਂ ਇਸ ਸੰਘਰਸ਼ ਦਾ ਕਿਸੇ ਨਾ ਕਿਸੇ ਰੂਪ 'ਚ ਸ਼ਮੂਲੀਅਤ ਕਰ ਰਹੇ ਹੋ ਪਰ ਜਦੋਂ ਅੱਜ ਸੰਘਰਸ਼ ਕਮਜ਼ੋਰ ਪੈ ਰਿਹਾ ਕਿਸੇ ਨਾ ਕਿਸੇ ਪਾਸਿਓਂ ਤਾਂ ਕਿਸੇ ਹੋਰ ਪਾਸੇ ਕੰਪਨਸੇਟ ਕਰਕੇ ਸਾਨੂੰ ਉੱਧਰ ਪੱਖ ਪੂਰਨਾ ਪਊਗਾ ਜਿੱਥੇ ਇੱਕ ਪਾਸੇ ਜੇ ਕਮਜ਼ੋਰ ਪਿਆ ਅਤੇ ਲੋਕਾਂ ਨੂੰ ਅਸੀਂ ਵਿਗਾੜਦੇ ਹਾਂ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਜਿਨ੍ਹਾਂ ਦੀਆਂ ਰੂਹਾਂ ਪੰਜਾਬ ਖਾਤਰ ਦਰਦ ਅੰਦਰ ਆਪਦੇ ਰੱਖਦੀਆਂ ਉਹਨਾਂ ਲੋਕਾਂ ਨੂੰ ਵਿਗਾੜਦੇ ਹਾਂ ਉਹਨਾਂ ਜਵਾਨਾਂ ਨੂੰ ਵਿਗਾੜਦੇ ਹਾਂ ਵੀ ਖੜ੍ਹੇ ਹੋ ਜਾਓ ਧਰਨਿਆਂ 'ਚ ਮੋਰਚਿਆਂ 'ਚ ਤੁਹਾਡੀ ਜ਼ਰੂਰਤ ਆ ਅਤੇ ਕੱਲ੍ਹ ਸ਼ੰਭੂ ਮੋਰਚੇ 'ਚ ਅਰਦਾਸ ਕਰ ਰਹੇ ਹਾਂ ਪੰਜਾਬ ਦੀ ਜਿੱਤ ਖਾਤਰ ਪੰਜਾਬ ਨੂੰ ਗੁਰੂ ਮਹਾਰਾਜ ਬਖਸ਼ਿਸ਼ ਦੇਣ ਇਸ ਖਾਤਰ ਤਾਂ ਇਸ ਖਾਤਰ ਇਕੱਠੇ ਹੋਈਏ ਅਰਦਾਸ ਕਰੀਏ ਇੱਕ ਛੋਟੀ ਜਿਹੀ ਗੱਲ ਕਰਦੇ ਹਾਂ ਆਪਾਂ ਦੇਖੋ ਸੰਘਰਸ਼ਾਂ ਦੀ ਗੱਲ ਹੋ ਰਹੀ ਹੈ ਤਾਂ ਇਤਿਹਾਸ 'ਚੋਂ ਪ੍ਰੇਰਨਾ ਅਤੇ ਸੇਧ ਮਿਲਦੀ ਆ 18ਵੀਂ ਸਦੀ 'ਚ ਜਦੋਂ ਵੱਡਾ ਘੱਲੂਘਾਰਾ ਹੋਇਆ 35,000 ਸਾਡੇ ਬੰਦੇ ਉਸ ਵੇਲੇ ਸ਼ਹੀਦ ਹੋਏ 35,000 ਪਰਿਵਾਰ ਵੀ ਅਤੇ ਸਿੰਘ ਵੀ ਸ਼ਹੀਦ ਹੋਏ ਅਬਦਾਲੀ ਦੀਆਂ ਫੌਜਾਂ ਨਾਲ ਲੜਦੇ ਲੜਦੇ ਮੈਦਾਨ 'ਚ ਉਹ ਅਚਾਨਚੱਕ ਹਮਲਾ ਹੋਇਆ ਤਾਂ ਮੈਦਾਨ 'ਚ ਲੜਦੇ ਲੜਦੇ ਹੀ ਰਣਨੀਤੀ ਘੜੀ ਜਾਂਦੀ ਸੀ ਅਤੇ ਉੱਥੇ ਹੀ ਲੜਿਆ ਜਾਂਦਾ ਸੀ ਪਰ ਐਨੀਵੇਜ਼ ਸਿੱਟਾ ਇਹ ਹੋਇਆ ਵੀ 35,000 ਸਿੰਘ ਸ਼ਹੀਦ ਹੋ ਗਏ ਨਾਲ ਪਰਿਵਾਰ ਸ਼ਹੀਦ ਹੋ ਗਏ ਅਤੇ ਸਿੰਘ ਬੀਕਾਨੇਰ ਵਾਲੇ ਪਾਸੇ ਚਲੇ ਗਏ 5-6 ਮਹੀਨਿਆਂ ਬਾਅਦ ਜਦੋਂ ਉਹਨਾਂ ਦੇ ਫੱਟ ਫੁੱਟ ਜਿਹੜੇ ਜ਼ਖਮ ਸਰੀਰ 'ਤੇ ਹੋਏ ਸੀ ਉਹ ਠੀਕ ਹੋਏ ਤਾਂ ਵਾਪਸ ਆ ਕੇ ਉਹਨਾਂ ਨੇ ਫਿਰ ਦਰਬਾਰ ਸਾਹਿਬ 'ਤੇ ਕਬਜ਼ਾ ਲੈ ਲਿਆ ਕਿਉਂਕਿ ਜਦੋਂ ਉਹ ਘੱਲੂਘਾਰੇ ਤੋਂ ਬਾਅਦ ਜਾਂਦਾ ਜਾਂਦਾ ਅਬਦਾਲੀ ਦਰਬਾਰ ਸਾਹਿਬ ਦੀ ਇਮਾਰਤ ਨੂੰ ਬਰੂਦ ਲਾ ਕੇ ਅਤੇ ਤਬਾਹ ਕਰ ਗਿਆ ਸੀ ਸਿੰਘਾਂ ਨੇ ਆ ਕੇ ਕਬਜ਼ਾ ਲੈ ਲਿਆ ਜਦੋਂ ਕਬਜ਼ਾ ਲਿਆ ਤਾਂ ਅਬਦਾਲੀ ਹਜੇ ਲਾਹੌਰ ਬੈਠਾ ਸੀ ਉਹ ਗਿਆ ਨਹੀਂ ਸੀ ਵਾਪਸ ਆਪਦੇ ਅਫਗਾਨਿਸਤਾਨ ਜਾਂ ਜਿੱਧਰੋਂ ਆਇਆ ਸੀ ਉਹਨੇ ਉਸ ਵੇਲੇ ਇਹ ਗੱਲ ਸੋਚੀ ਸੀ ਘੱਲੂਘਾਰੇ ਤੋਂ ਬਾਅਦ ਵੀ ਹੁਣ ਇਹਨਾਂ ਦਾ ਲੱਕ ਤੋੜਤਾ ਇਦੂ ਬਾਅਦ ਨਹੀਂ ਉੱਠਣਾ ਇਹਨਾਂ ਨੇ ਹੁਣ ਤਾਂ ਰਹਿ ਹੀ ਕੁਛ ਗਿਣਤੀ ਦੇ ਸਿੰਘ ਗਏ ਹੋਣੇ ਆ ਇਦੂ ਬਾਅਦ ਉੱਠਣਾ ਨਹੀਂ ਇਹਨਾਂ ਨੇ ਪਰ ਸਿੰਘਾਂ ਨੇ ਫਿਰ 5-6 ਮਹੀਨਿਆਂ ਬਾਅਦ ਆ ਕੇ ਅੰਮ੍ਰਿਤਸਰ 'ਤੇ ਕਬਜ਼ਾ ਲੈ ਲਿਆ ਦਰਬਾਰ ਸਾਹਿਬ 'ਤੇ ਕਬਜ਼ਾ ਲੈ ਲਿਆ ਅਤੇ ਉੱਥੋਂ 23 ਕਿਲੋਮੀਟਰ ਦੂਰ ਮੈਨੂੰ ਲੱਗਦਾ 23 ਕਿਲੋਮੀਟਰ ਦੂਰ ਆ ਨਾ ਲਾਹੌਰ ਅਤੇ ਅੰਮ੍ਰਿਤਸਰ ਤੋਂ ਅਬਦਾਲੀ ਉੱਥੇ ਬੈਠਾ ਉਹਨੇ ਉੱਥੋਂ ਦੇ ਸੂਬੇਦਾਰ ਨੂੰ ਪੁੱਛਿਆ ਵੀ ਯਾਰ ਇਹ ਤਾਂ ਮੈਂ ਸੋਚਦਾ ਸੀ ਇਹਨਾਂ ਨੇ ਨਹੀਂ ਉੱਠਣਾ ਉਹ ਕਹਿੰਦਾ ਐਂ ਕਰਦੇ ਹਾਂ ਆਪਾਂ ਇਹਨਾਂ ਨਾਲ ਲੜਨਾ ਕਾਹਤੋਂ ਆ ਇਹਨਾਂ ਨੂੰ ਤੁਸੀਂ ਸਮਝੌਤੇ ਵਾਸਤੇ ਜਾਂ ਕੋਈ ਆਪਦਾ ਔਫਰ ਭੇਜੋ ਤਾਂ ਖਿੱਲਤ ਭੇਜੀ ਗਈ ਸਮਝੌਤੇ ਖਾਤਰ
ਵੀ ਸਮਝੌਤਾ ਕਰੋ ਸਾਡੇ ਨਾਲ ਕਾਜੂ ਬਦਾਮ ਕਿਸ਼ਮਿਸ਼ ਮੇਵੇ ਭੇਜੇ ਗਏ ਸਿੰਘਾਂ ਕੋਲੇ ਜਦੋਂ ਉਹਨਾਂ ਦਾ ਬੰਦਾ ਸਮਝੌਤੇ ਵਾਲੀ ਗੱਲ ਮੇਵੇ ਲੈ ਕੇ ਸਿੰਘਾਂ ਕੋਲੇ ਆਇਆ ਸਰਦਾਰ ਜੱਸਾ ਸਿੰਘ ਆਲੂ ਵਾਲ ਗਿਆ ਹਰੀ ਸਿੰਘ ਭੰਗੀ ਤਾਂ ਹੋਰ ਸਰਦਾਰ ਚੜ੍ਹਤ ਸਿੰਘ ਇਹ ਜਿਹੜੇ ਸਾਡੇ ਉਦੋਂ ਦੇ ਜਰਨੈਲ ਸੀ ਉਹਨਾਂ ਕੋਲੇ ਆਏ ਤਾਂ ਸਿੰਘਾਂ ਨੇ ਉਹ ਮੇਵਿਆਂ 'ਚ ਨਾ ਇੱਕ ਛੋਲਿਆਂ ਦੀ ਮੁੱਠੀ ਭਰੀ ਅਤੇ ਐਨ ਮੇਵੇ 'ਚ ਰੱਖਤੀ ਵੀ ਸਾਡਾ ਖਾਣਾ ਤਾਂ ਆਹ ਅਸੀਂ ਤਾਂ ਆਹ ਖਾ ਕੇ ਵੀ ਗੁਜ਼ਾਰਾ ਕਰ ਲਾਂਗੇ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਆ ਤੁਸੀਂ ਕਿਸਾਨ ਜਥੇਬੰਦੀਆਂ 'ਤੇ ਜਾਂ ਸੰਘਰਸ਼ੀ ਲੋਕਾਂ 'ਤੇ ਇਹ ਦਬਾਅ ਨਾ ਪਾਇਓ ਵੀ ਸਾਨੂੰ ਯੂਰੀਆ ਨਹੀਂ ਮਿਲਦਾ ਸਾਨੂੰ ਬਿਸਕਿਟ ਨਹੀਂ ਮਿਲਦੇ ਸਾਡੇ ਕੋਲ ਚੌਲ ਨਹੀਂ ਆ ਰਹੇ ਜਾਂ ਸਾਡੇ ਕੋਲ ਹੋਰ ਖਾਣ ਦੀਆਂ ਚੀਜ਼ਾਂ ਨਹੀਂ ਆ ਰਹੀਆਂ ਹੋ ਸਕਦਾ ਇੱਕ ਅੱਧੀ ਰੋਟੀ ਘੱਟ ਖਾਣੀ ਪੈ ਜੇ ਜਾਂ ਇੱਕ ਵਾਰੀ ਖਾਣੀ ਪੈ ਜੇ ਸੰਘਰਸ਼ 'ਚ ਛੋਟੇ ਮੋਟੇ ਨੁਕਸਾਨ ਝੱਲਣੇ ਪੈਂਦੇ ਆ ਪਰ ਇੱਕ ਗੱਲ ਯਾਦ ਰੱਖਿਓ ਜਦੋਂ ਤੱਕ ਅਸੀਂ ਇਹ ਮਾਨਸਿਕਤਾ ਨਹੀਂ ਘੜਦੇ ਵੀ ਉਹ ਨੁਕਸਾਨ ਝੱਲ ਕੇ ਹੀ ਕੁਛ ਨਾ ਕੁਛ ਆਪਦੀ ਪ੍ਰਾਪਤੀ ਜਾਂ ਜਿੱਤ ਹਾਸਲ ਕਰਨੀ ਆ ਉਦੋਂ ਤੱਕ ਸਾਡੇ ਹੱਥ ਪੱਲੇ ਕੁਛ ਨਹੀਂ ਲੱਗਣਾ ਅਤੇ ਗਾਂਹ ਜਿਹੜੀ ਸਿੰਘਾਂ ਦੀ ਉਹਨਾਂ ਨੂੰ ਗੱਲ ਕਹੀ ਇਹ ਬੜੀ ਜ਼ਰੂਰੀ ਹੈ ਕਹਿੰਦੇ ਮਲਬਿਆਂ 'ਤੇ ਬੈਠ ਕੇ ਸਮਝੌਤੇ ਨਹੀਂ ਹੁੰਦੇ ਅੱਜ ਪੰਜਾਬ ਵੀ ਮਲਬੇ 'ਤੇ ਹੀ ਬੈਠਾ ਅਤੇ ਮਲਬਿਆਂ 'ਤੇ ਬੈਠ ਕੇ ਸਮਝੌਤੇ ਨਹੀਂ ਹੋਣੇ ਹੁਣ ਤਾਂ ਲੜਨਾ ਪੈਣਾ ਲੜਾਈ ਫੈਸਲਾ ਕਰਨਾ ਇਸ ਕਰਕੇ ਪੰਜਾਬ ਆਪਦੀ ਹੋਂਦ ਦੀ ਲੜਾਈ ਲੜ ਰਿਹਾ ਮੇਰੇ ਵੱਲੋਂ ਸਾਰਿਆਂ ਨੂੰ ਅਰਜ਼ ਆ ਅਤੇ ਅਸੀਂ ਵੰਗਾਰਦੇ ਹਾਂ ਵੀ ਇਸ ਸੰਘਰਸ਼ 'ਚ ਸਾਡੇ ਨਾਲ ਆਓ ਲੜਾਈ ਲੜਨੀ ਆ ਪੰਜਾਬ ਨੇ ਦਿੱਲੀ ਨਾਲ ਜਦੋਂ ਤੱਕ ਅਸੀਂ ਆਪਦੇ ਫੈਸਲੇ ਲੈਣ ਦੇ ਹੱਕਾਂ ਦੀ ਲੜਾਈ ਨਹੀਂ ਲੜਦੇ ਅਤੇ ਸੋਧਾਂ ਅਤੇ ਰਿਆਇਤਾਂ ਦੀ ਲੜਾਈ ਲੜਦੇ ਰਹਾਂਗੇ ਸਾਡੇ ਮਸਲਿਆਂ ਨੇ ਹੱਲ ਨਹੀਂ ਹੋਣਾ ਇਸ ਕਰਕੇ ਇੱਕ ਵਾਰੀ ਫਿਰ ਸਾਰਿਆਂ ਨੂੰ ਅਸੀਂ ਇਕੱਠੇ ਇੱਕ ਸਮੂਹਿਕ ਰੂਪ 'ਚ ਇਹ ਗੱਲ ਅਰਜ਼ ਕਰਦੇ ਹਾਂ ਵੀ ਤੁਸੀਂ ਸਾਰੇ ਸਾਡੇ ਨਾਲ ਲੜੋ ਇਸ ਲੜਾਈ ਨੂੰ ਇਸ ਫੈਸਲਾ ਕੁੰਨ ਲੜਾਈ ਨੂੰ ਕਿਸੇ ਸਿੱਟੇ ਕਿਸੇ ਟੀਚੇ ਤੱਕ ਪਹੁੰਚਾਈਏ ਆਪਾਂ ਉਹ ਉਦੋਂ ਹੀ ਪਹੁੰਚਾਂਗੇ ਜਦੋਂ ਅਸੀਂ ਇਕੱਠੇ ਰਹੇ ਅਤੇ ਇੱਕ ਦ੍ਰਿੜਤਾ ਰਹੀ ਸਾਡੇ ਅੰਦਰ ਮੇਰੇ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਤਾਂ ਮੈਂ ਕਰਨੀਆਂ ਸੀ ਬਾਕੀ ਸਾਰੀ ਸੰਗਤ ਨਾਲ ਤੁਹਾਡੇ ਰੂਬਰੂ ਕਰਾਉਣੇ ਆ ਦੇਖੋ ਦਲਜੀਤ ਕਲਸੀ ਬਾਈ ਦਿੱਲੀ ਤੋਂ ਆ ਕੇ ਸਾਡੇ ਨਾਲ ਬੈਠੇ ਆ ਅਤੇ ਬਾਈ ਜੀ ਤੁਸੀਂ ਸਤਿ ਸ਼੍ਰੀ ਅਕਾਲ ਅਤੇ ਬਾਈ ਜੀ ਇਹਨਾਂ ਦੇ ਇਹਨਾਂ ਨੂੰ ਅਸੀਂ ਜਦੋਂ ਇੱਧਰ ਨੂੰ ਥੋੜ੍ਹਾ ਜਿਹਾ ਕਰੋ ਜਦੋਂ ਇਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਵੀ ਆ ਜਾਓ ਉਦੋਂ ਹੀ ਇਹ ਉੱਥੋਂ ਮੈਨੂੰ ਲੱਗਦਾ ਸਫ਼ਰ 2-3-4 ਘੰਟਿਆਂ ਦਾ ਹੋਊਗਾ ਅਤੇ ਉਦੋਂ ਸਾਡੇ ਕੋਲ ਹੁੰਦੇ ਆ ਸੋ ਇਹ ਹੁੰਦੀ ਆ ਜਿਹੜੀ ਇੱਕ ਦੂਜੇ ਨਾਲ ਇਹ ਹੁੰਦੀ ਆ ਯਾਰੀ ਦੋਸਤੀ ਇੱਕ ਦੂਜੇ ਨਾਲ ਖੜ੍ਹੇ ਰਹਿਣ ਦਾ ਜਿਹੜਾ ਜਜ਼ਬਾ ਹੈ ਨਾ ਅਤੇ ਇੱਧਰ ਨਾਲ ਫੈਮਿਲੀ ਲੈ ਕੇ ਆਏ ਆ ਸਾਰੀ ਸੰਗਤ ਚੱਲਣ ਦੋ ਬਾਈ ਤੇ ਇੱਕ ਹੋਰ ਗੱਲ ਸਪੈਸ਼ਲੀ ਦਿਖਾਉਣੀ ਆ ਜਿਹੜੀ ਆਪਾਂ ਉਹ ਕਿਤਾਬਾਂ ਵਾਲੇ ਬਾਈ ਦੀ ਗੱਲ ਦਿਖਾਓ ਵੀ ਮੋਰਚਿਆਂ ਦੀ ਕਹਾਣੀ ਤੁਸੀਂ ਚੱਲੋ ਬੜੀ ਵੱਡੀ ਗੱਲ ਹੈ ਖਾਲਸੇ ਲਈ ਜਿਨ੍ਹਾਂ ਦਾ ਵੀ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਉਹਨਾਂ ਲਈ ਅਰਦਾਸ ਬਹੁਤ ਜ਼ਿਆਦਾ ਅਹਿਮੀਅਤ ਰੱਖਦੀ ਆ ਬਹੁਤ ਮਹੱਤਤਾ ਰੱਖਦੀ ਆ ਅਸੀਂ ਜਿੱਤ ਲਈ ਫੈਸਲਾ ਕੌਣ ਲੜਾਈ ਲਈ ਕੱਲ੍ਹ ਨੂੰ ਸ਼ੰਭੂ ਮੋਰਚੇ 'ਤੇ ਅਰਦਾਸ ਕਰਾਂਗੇ ਮੈਂ ਪੰਜਾਬ ਦੇ ਸਮੂਹ ਵੀਰਾਂ ਭੈਣਾਂ ਬੱਚਿਆਂ ਬਜ਼ੁਰਗਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ ਕੱਲ੍ਹ ਨੂੰ ਆਪਣੇ ਪਰਿਵਾਰ 'ਚੋਂ ਇੱਕ ਜੀ ਇੱਥੇ ਲੈ ਕੇ ਆਓ ਅਤੇ ਇੱਥੇ ਹਾਜ਼ਰੀ ਭਰੀਏ ਅਰਦਾਸ ਕਰੀਏ ਪੰਜਾਬ ਦੇ ਭਲੇ ਲਈ ਪੰਜਾਬ ਦੀ ਜਿੱਤ ਲਈ ਪੰਜਾਬ ਦੇ ਹੱਕਾਂ ਲਈ ਵਾਹਿਗੁਰੂ ਜੀ ਦਾ ਖਾਲਸਾ ਆ ਜਾਓ ਜਿਹੜੀ ਗੱਲ ਆਪਾਂ ਕਰਨੀ ਸੀ ਜਾਂ ਦਿਖਾਉਣੀ ਬੜੀ ਜ਼ਰੂਰੀ ਆ ਆ ਬਾਈ ਪੰਜਾਬ ਯੂਨੀਵਰਸਿਟੀ ਦਾ ਸਾਡਾ ਬੰਦਾ ਅਤੇ ਬਾਈ ਜੀ ਨਾਂ ਦੱਸੋ ਤੁਹਾਡਾ ਸ਼ਾਹ ਮੁਹੰਮਦ ਤਾਂ ਸ਼ਾਹ ਮੁਹੰਮਦ ਸਾਹਿਬ ਸਾਡੇ ਰੋਜ਼ ਇੱਥੇ ਕਿਤਾਬਾਂ ਦਾ ਪੂਰਾ ਸਿਲਸਿਲਾ ਜਿਹੜਾ ਜਾਂ ਇੱਥੇ ਸਟੋਲ ਲੱਗਦਾ ਅਤੇ ਸੰਗਤਾਂ ਆ ਕੇ ਆਪਦੀ ਮਨਪਸੰਦ ਕਿਤਾਬਾਂ ਖਰੀਦਦੀਆਂ ਅਤੇ ਜਿਹੜੇ ਜਿਹੜੇ ਇਨਕਲਾਬੀ ਯੋਧਿਆਂ ਦੀਆਂ ਕਿਤਾਬਾਂ ਤੁਸੀਂ ਦੇਖੋ ਜਾਂ ਸਿੱਖ ਇਤਿਹਾਸ ਆ ਜਾਂ ਈਵਨ
कुछ इंग्लिश राइटर्स आ उन्हां दियां किताबां सारियां तो साढ़े कोल एक जिहड़ा कल्चर आ ना किताबां दा इह मनफी करता साडी मानसिकता चों ही मनफी करता तो इहनूं दुबारा इधरों इधर आओ जी इधर बाबा बंदा सिंह बहादुर फिर सदा भगत सिंह इनकलवा इनकलाब की तलवार विचारां दी सांझ ते तिखी हुंदी आ है ना। सो इधर डॉक्टर बी आर अंबेडकर बाबा सोहन सिंह भकना जी क्या बात है फिर सिख राज दे बानी बाबा बंदा सिंह बहादुर ते इधर फैज अहमद फैज हम देखेंगे लाजम है कि हम भी देखेंगे वो दिन जिसका वादा है जो लोहे अजल के अजल में लिखा है जब जुल्मों सितम के कोहों घरा रूई की तरह उड़ जाएंगे। फैज अहमद फैज क्या बात है जी। सो बाई ने जिहड़ी गल लिखी आ स्पैशली आपां सांझी करनी आ बाई माड़ा इधर हटियो तुसीं शंभू मोर्चा दुनिया भर दे किरतियो एक हो जाओ मालूम ना था कि इतना कुछ है घर में बेचने के लिए जमीन से लेकर जमीर तक सब कुछ बिक रहा है कोई देश बेच रहा है मैं किताबें बेच रहा हूँ। क्या बात है भाई थैंक यू सो मच ज्यौंदे वास्ते रहो ते आई इस पंजाब दी इस धरती नूं इस जरखेज़ धरती नूं ते जिहड़े लोग आ अपने उन्हां दी आ सेवा ही करते रहो भाई वी आर प्राउड ऑफ यू। ठीक है जी ज्यौंदे वास्ते रहो बहुत सारा प्यार सत्कार ते कल अरदास च शामिल होइए मिलिए सारे इकट्ठे होके मेरे वल्लों बहुत सारा प्यार ते सत्कार खुश रहो आबाद रहो सत श्री अकाल।